कोई एब्सेंट हुआ तो क्लास रिकॉर्डिंग भेज दो. फीस कलेक्शन ऑटोमेटिक. मार्केटिंग कैसे करेंगे? टीचमेंट वेबसाइट बना के देगा ना. टीचमेंट? अब पूरे इंडिया को मैथ्स पढ़ाओ सर. चाहे जैसी भी जरूरत हो, टीचमेंट पे टीचिंग आसान है. आज ही डाउनलोड करें टीचमेंट, इंडिया का नंबर वन टीचिंग ऐप. सो हेलो स्टूडेंट्स, वेलकम बैक टू माई यूट्यूब चैनल. दिस इज पर्वत बिश्नोई. तो इस वीडियो में आप गल करांगे फिजिक्स केमिस्ट्री ते बायोलॉजी के प्रैक्टिकल्स की जिहड़े तुसी बनाने ने हुण आपदियां ऑनलाइन बोर्ड दियां प्रीख्यावां दे लई, प्रैक्टिकल एग्जामीनेशनस दे लई. सो सब तो पहला आप स्टार्ट करांगे फिजिक्स के प्रैक्टिकल दे नाल. मैं तुहानूं PDF जिहड़ा डिस्क्रिप्शन दे विच प्रोवाइड कर दांगी, तुसी उत्थों डाउनलोड कर लियो ते उस तो बाद कर लियो. सारिआं तों पहलां तुसी बनाना हुंदा इंडैक्स, जिहदे विच तुसी 1, 2, 3, 4 आपदे प्रैक्टिकल्स लिखने जिवें तुहानूं शो कीता गया. सामने पेज नंबर लिखना, डेट ऑफ एक्सपैरीमेंट से सबमिशन छड़ दो, उस तो बाद रिमार्क्स जो भी छड़ दो, टीचर के साइन होने ने सिर्फ उत्ते. ठीक है, तो इंडेक्स तुहानूं शो हो रहा है एज इट इज़ इंडेक्स जो तुम बनाओगे. उस तो बाद देखो तुहानूं दिता डायग्राम. ठीक है, दो तरह के अपने को पेज होंगे, वाइट पेज से लाइनिंग वाला पेज. ठीक है, तो सब तो पहला वाइट पेज से तुम की लिखोगे, एम लिखना. ठीक है, इतने थोड़ा जहा गलत लिखा हुआ, सब तो पहला ही डायग्राम बनाता है. तुम सब तो पहला डायग्राम नहीं बनाना, तुम सब तो पहला लिखोगे एम, दूजे नंबर पर लिखोगे अपरेटस यूज. ठीक है, तीजे नंबर पर लिखोगे जेकर कोई तुसी फॉर्मूला यूज करो तो फॉर्मूला यूज, या उस तो बाद तुसी डायग्राम जिहड़ा वो बनाओगे. ठीक है, पहला लिखना एम अपरेटस, दैन फॉर्मूला यूज, उस तो बाद डायग्राम बनाओगे. ये सारा काम तुसी पेंसिल नाल करना, वाइट पेज का सारा काम पेंसिल नाल होएगा. ठीक है, और लाइनिंग वाले पेज का सारा काम पेन नाल होएगा. उस तो बाद तुसी ऑब्जरवेशनस लिखनियां ने, नैक्सट तुसी कैलकुलेशनस करनियां ने. ठीक है, उस तो बाद लाइनिंग वाले पेज का दिखा देनी है, एम लिखा हुआ है, ब्लैक तो ब्लू पेन तुसी यूज कर सकते हो, अपरेटस लिखा हुआ है, दैन थ्यूरी लिखी हुई है, प्रोसीजर लिखना है तुसी. ठीक है, वन बाय वन मैं तुहानू पूरा शो कर दिनी हाँ, जिवें तुसी इन्हें लिखा उदा ही लिख लियो, बट जिहड़ियां चीज़ां चेंज करनियां ने वो मैं वीडियो दे विच तुहानू इनफॉर्म कर दिता है. थ्यूरी तो बाद आपां प्रोसीजर लिखांगे. ठीक है, प्रोसीजर तो बाद वाइट पेज ते तुसी कैलकुलेशनस करनियां ने पेंसिल दे नाल, उस तो बाद तुसी ग्राफ बनाओगे. ग्राफ तुहानू आपदी प्रैक्टिकल नोटबुक जिहड़ी तुसी लैके आओगे उहदे विच पिछले साइड ते मिल जाणगे, उही ग्राफ तुसी पेंसिल दे नाल बनानी है. ठीक है, ओके, ये समझ आ गया होएगा ग्राफ दा, प्रैक्टिकल नोटबुक्स ते पिछले पासे होएगा. उस तो बाद तुसी रिजल्ट जिहड़ा लिखना बिल्कुल लास्ट ते लिखना है, इन्हें पहला लिखा होया तुसी बिल्कुल लास्ट ते लिखोगे, प्रीकॉशंस पहला लिखोगे, दैन रिजल्ट लिखोगे. ठीक है, तो रिजल्ट वाइट पेज ते लाइनिंग वाले पेज दोनों ते लिखना है. ओके, क्लीयर होगी, वाइट पेज ते लाइनिंग वाले पेज दोनों ते लिखना है. मैं फिजिक्स का पूरा समझा दिनी हाँ, सेम तुसी बायो ते केमिस्ट्री दे विच करना है. ठीक है, रिजल्ट लाइनिंग ते वाइट दोनों ते आएगा, दैन प्रीकॉशंस आएगी और सोर्सेज ऑफ एरर तुसी लाइनिंग वाले पेज ते लिखना है, वाइट पेज ते नहीं लिखना. ठीक है, उस तो बाद मैं तुहानू दस दिनी हाँ कि वाइट पेज ते तुसी की लिखना है ते लाइनिंग वाले पेज ते तुसी की लिखना. आपां दो कॉलम्स बना लैने हां. वाइट पेज ते सब तो पहला तुसी लिखोगे एम ऑफ द एक्सपैरीमेंट, एक्सपैरीमेंट दे विच तुसी की करना है, सारे तो पहला लिखोगे एम. ठीक है, उस तो बाद लिखोगे अपरेटस. ओके, दैन तुसी लिखोगे फॉर्मूला यूज्ड, जेकर कोई फॉर्मूला हैगा है तो. ठीक है, कोई भी फॉर्मूला हो सकता है, जिवें ओम्स ला कर रहे हो तो वी इज इक्वल टू आई आर, आपां फॉर्मूला यूज करांगे. ठीक है, कोई भी फॉर्मूला जिहड़ा तुसी यूज कर रहे हो तुसी लिखना है. उस तो बाद डायग्राम बनाओगे, ये सारा कुछ पेंसिल नाल करना है. उस तो बाद ऑब्जरवेशन ते कैलकुलेशन करोगे. ठीक है, ऑब्जरवेशंस एंड कैलकुलेशंस. ओके, वाइट पेज ते ही करना है, ये सारा वाइट पेज का काम मैं दिखा रही हूँ तुहानू, ते ये तुसी करना है पेंसिल दे नाल. ठीक है, ऑब्जरवेशंस एंड कैलकुलेशंस एंड एट लास्ट तुसी लिखोगे रिजल्ट वाइट पेज के उपर. सो ये हो गया वाइट पेज का, एम अपरेटस, फॉर्मूला यूज, डायग्राम, ऑब्जरवेशन, कैलकुलेशन एंड रिजल्ट. हुण गल करते हैं लाइनिंग वाले पेज से तुसी की लिखना है, लाइन्स जिहदे उपर हैगियां उस पेज से तुसी की लिखोगे उहदे बारे भी आपां गल कर लांगे. सो लाइनिंग वाले पेज से तुसी फस्ट नंबर पर लिखना है एम. ठीक है, फर्स्ट नंबर पर तुसी लिखोगे एम, दैन लिखोगे अपरेटस सेकंड नंबर पर, थर्ड नंबर पर तुसी लिखो फॉर्मूला यूज जिहड़ा है वो नहीं लिखना, सॉरी मैं लिखता जिहड़ा है फॉर्मूला यूज नहीं लिखना. थर्ड नंबर पर तुसी लिखोगे थ्यूरी, मैं इसे इरेज कर दिनी हाँ. थर्ड नंबर पर तुसी लिखनी है थ्यूरी, फोर्थ नंबर पर तुसी लिखोगे प्रोसीजर, फिफ्थ नंबर पर तुसी लिखनी है प्रीकॉशंस,
ਤੇ ਸੋਰਸਿਸ ਆਫ ਐਰਰ ਦੋ ਅਲੱਗ ਅਲੱਗ ਹੁੰਦੇ ਨੇ ਕਈ ਵਾਰੀ ਸੇਮ ਇੱਕ ਪ੍ਰੀਕੋਸ਼ਨ ਹੁੰਦੀ ਹੈ, ਸੋਰਸਿਸ ਆਫ ਐਰਰ ਨਹੀਂ ਹੁੰਦੇ। ਪ੍ਰੀਕੋਸ਼ਨਸ ਦੈਨ ਸੋਰਸਿਸ ਆਫ ਐਰਰ, ਜੇਕਰ ਦਿੱਤੀਆਂ ਨੇ ਤਾਂ ਲਿਖ ਲਿਓ, ਨਹੀਂ ਦਿੱਤੀਆਂ ਤਾਂ ਪ੍ਰੀਕੋਸ਼ਨਸ ਲਿਖ ਕੇ ਛੱਡ ਦਿਓ ਅਤੇ ਐਟ ਲਾਸਟ ਤੁਸੀਂ ਲਿਖੋਗੇ ਰਿਜ਼ਲਟ। ਠੀਕ ਹੈ, ਰਿਜ਼ਲਟ ਦੋਨੋਂ ਸਾਈਡ ਲਿਖਣਾ, ਲਾਈਨਿੰਗ ਅਤੇ ਵਾਈਟ ਪੇਜ, ਪੈਨਸਿਲ ਨਾਲ ਵੀ ਲਿਖਣਾ, ਪੈਨ ਨਾਲ ਵੀ ਲਿਖਣਾ, ਰਿਜ਼ਲਟ ਦੋਨਾਂ ਸਾਈਡ ਹੋਣਾ ਚਾਹੀਦਾ। ਠੀਕ ਹੈ, ਪੂਰਾ ਮੈਂ ਕ੍ਰਾਈਟੀਰੀਆ ਤੁਹਾਨੂੰ ਦੱਸ ਦਿੰਦੀ ਹਾਂ ਕਿਵੇਂ ਪ੍ਰੈਕਟੀਕਲ ਜਿਹੜਾ ਤੁਸੀਂ ਬਣਾਉਣਾ। ਫਿਜਿਕਸ ਦਾ ਮੈਂ ਪੂਰਾ ਸਮਝਾ ਰਹੀ ਹਾਂ, ਬਾਕੀ ਕੈਮਿਸਟਰੀ ਬਾਇਓਲੋਜੀ ਦਾ ਤੁਸੀਂ ਆਪੇ ਦੇਖ ਲਿਓ, ਸੇਮ ਇੱਦਾਂ ਦਾ ਹੀ ਕਰਨਾ। ਠੀਕ ਹੈ, ਸੋ ਰਿਜ਼ਲਟ ਹੋ ਗਿਆ ਬੋਥ ਲਾਈਨਿੰਗ ਐਂਡ ਵਾਈਟ ਪੇਜ। ਸੇਮ ਇੱਥੇ ਕਰਨਾ ਤੁਸੀਂ, ਆ ਦੇਖੋ ਇੱਥੇ ਵੀ ਜਿਹੜਾ ਪਹਿਲਾਂ ਡਾਇਗਰਾਮ ਬਣਾਇਆ ਤੁਸੀਂ ਪਹਿਲੇ ਨੰਬਰ 'ਤੇ ਏਮ ਲਿਖੋਗੇ। ਠੀਕ ਹੈ, ਦੁਬਾਰਾ ਰਿਪੀਟ ਕਰ ਰਹੀ ਹਾਂ, ਦੂਜੇ ਨੰਬਰ 'ਤੇ ਆਪਰੇਟਸ ਲਿਖੋਗੇ, ਤੀਜੇ ਨੰਬਰ 'ਤੇ ਫਾਰਮੂਲਾ ਯੂਜ਼ ਲਿਖੋਗੇ, ਦੈਨ ਚੌਥੇ ਨੰਬਰ 'ਤੇ ਤੁਸੀਂ ਡਾਇਗਰਾਮ ਬਣਾਓਗੇ। ਠੀਕ ਹੈ, ਇਹ ਸੈਕਿੰਡ ਪ੍ਰੈਕਟੀਕਲ ਹੈ, ਤਾਂ ਚੌਥੇ ਨੰਬਰ 'ਤੇ ਕੀ ਬਣੇਗੀ ਤੁਹਾਡੀ? ਡਾਇਗਰਾਮ ਬਣੇਗੀ। ਓਕੇ, ਏਮ, ਆਪਰੇਟਸ, ਫਾਰਮੂਲਾ ਯੂਜ਼, ਦੈਨ ਡਾਇਗਰਾਮ। ਓਕੇ, ਉਸ ਤੋਂ ਬਾਅਦ ਓਬਜ਼ਰਵੇਸ਼ਨਸ ਐਂਡ ਕੈਲਕੂਲੇਸ਼ਨ, ਲਾਸਟ ਤੁਸੀਂ ਬਣਾਓਗੇ ਆਪਦਾ ਰਿਜ਼ਲਟ। ਆਪਣਾ ਐਕਸਪੈਰੀਮੈਂਟ ਨੰਬਰ 2 ਹੈ, ਲਾਈਨਿੰਗ ਵਾਲਾ ਪੇਜ ਤੁਹਾਨੂੰ ਸ਼ੋ ਰਿਹਾ ਕਿ ਕੁਛ ਲਿਖਿਆ ਹੋਇਆ, ਲਾਈਨਿੰਗ ਵਾਲੇ ਪੇਜ 'ਤੇ ਐਜ਼ ਇਟ ਇਜ਼ ਲਿਖ ਦਿਓ, ਬਸ ਰਿਜ਼ਲਟ ਲਾਸਟ 'ਚ ਲਿਖਣਾ ਤੁਸੀਂ। ਵਾਈਟ ਪੇਜਿਸ 'ਤੇ ਜੋ ਚੇਂਜਿਸ ਕਰਨੇ ਨੇ ਮੈਂ ਤੁਹਾਨੂੰ ਦੱਸਤੇ, ਇੱਥੇ ਰਿਜ਼ਲਟ ਨਹੀਂ ਲਿਖਿਆ ਹੋਇਆ, ਤੁਸੀਂ ਐਟ ਲਾਸਟ ਰਿਜ਼ਲਟ ਲਿਖਣਾ। ਰਿਜ਼ਲਟ ਕੀ ਆਏਗਾ? 4.9 × 10⁻⁸ ohm meter। ਓਕੇ, ਸੋ ਇਹ ਹੋ ਗਿਆ ਆਪਣਾ ਰਿਜ਼ਲਟ। ਨੈਕਸਟ ਹੈ ਲਾਈਨਿੰਗ ਵਾਲਾ ਪੇਜ, ਤੁਹਾਨੂੰ ਇੱਥੇ ਸ਼ੋ ਹੋ ਰਿਹਾ। ਸੋ ਇਸ ਫਾਈਲ ਦੇ ਵਿੱਚ ਥੋੜ੍ਹੀ ਜਿਹੀ ਗੜਬੜ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤੀ ਹੈ ਕਿ ਕਿਵੇਂ ਤੁਸੀਂ ਉਹਨੂੰ ਸਹੀ ਕਰਨਾ, ਕਿਵੇਂ PSEB ਦੀ ਫਾਈਲਸ ਜਿਹੜੀਆਂ ਨੇ ਬਣਦੀਆਂ ਨੇ। ਤਾਂ ਇੱਥੇ ਰਿਜ਼ਲਟ ਜਿਹੜਾ ਲਾਸਟ ਲਿਖਣਾ, ਪ੍ਰੀਕੋਸ਼ਨਸ ਤੋਂ ਬਾਅਦ ਲਿਖੋਗੇ ਰਿਜ਼ਲਟ, ਐਟ ਲਾਸਟ। ਵਾਈਟ ਪੇਜ 'ਤੇ ਵੀ ਲਾਸਟ 'ਚ ਰਿਜ਼ਲਟ ਲਿਖਣਾ ਅਤੇ ਲਾਈਨਿੰਗ ਵਾਲੇ ਪੇਜ 'ਤੇ ਵੀ ਸੇਮ। ਇੱਥੇ ਤੁਸੀਂ ਪਹਿਲਾਂ ਡਾਇਗਰਾਮ ਬਣਿਆ ਤਾਂ ਏਮ ਲਿਖੋ, ਆਪਰੇਟਸ ਲਿਖੋ, ਫਾਰਮੂਲਾ ਯੂਜ ਲਿਖੋ, ਦੈਨ ਚੌਥੇ ਨੰਬਰ 'ਤੇ ਤੁਸੀਂ ਕੀ ਲਿਖਣਾ? ਡਾਇਗਰਾਮ ਬਣਾਉਣਾ। ਠੀਕ ਹੈ, ਡਾਇਗਰਾਮ ਇਹ ਸਾਰਾ ਕੁਝ ਪੈਨਸਿਲ ਨਾਲ ਕਰਨਾ, ਵਾਈਟ ਪੇਜ 'ਤੇ ਪੈਨਸਿਲ ਨਾਲ ਕਰੋਗੇ, ਲਾਈਨਿੰਗ ਵਾਲੇ ਪੇਜ 'ਤੇ ਪੈਨ ਨਾਲ, ਬਲੈਕ ਅਤੇ ਬਲੂ ਪੈਨ ਤੁਸੀਂ ਜਿਹੜਾ ਉਹ ਯੂਜ਼ ਕਰ ਸਕਦੇ ਹੋ। ਠੀਕ ਹੈ, ਸੋ ਇਹ ਫਿਜਿਕਸ ਦੀ ਫਾਈਲ ਦੇ ਵਿੱਚ ਮੈਂ ਤੁਹਾਨੂੰ ਪੂਰਾ ਕ੍ਰਾਈਟੀਰੀਆ ਦੱਸਤਾ ਕਿ ਕਿਵੇਂ ਤੁਸੀਂ ਇਹਨੂੰ ਜਿਹੜਾ ਯੂਜ਼ ਕਰਨਾ। 13 ਪ੍ਰੈਕਟੀਕਲ ਦਿੱਤੇ, ਕੋਈ ਵੀ 10 ਪ੍ਰੈਕਟੀਕਲ ਤੁਸੀਂ ਲਿਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਆਪਦੇ ਟੀਚਰਸ ਨੂੰ ਪੁੱਛ ਲਿਓ ਕਿ ਕਿਹੜੇ ਪ੍ਰੈਕਟੀਕਲ ਜਿਹੜੇ ਆ ਤੁਸੀਂ ਲਿਖਣੇ, ਉਹ ਇਹਦੇ ਵਿੱਚੋਂ ਲਿਖ ਲਿਓ, ਅਦਰਵਾਈਜ਼ ਕਿ ਸਿਲੇਬਸ 'ਤੇ ਕੋਈ ਵੀ 10 ਪ੍ਰੈਕਟੀਕਲ ਤੁਸੀਂ ਲਿਖ ਸਕਦੇ ਹੋ। ਠੀਕ ਹੈ, ਅਗੇਨ ਏਮ ਲਿਖੋਗੇ, ਆਪਰੇਟਸ ਲਿਖੋਗੇ, ਫਾਰਮੂਲਾ ਯੂਜ਼, ਦੈਨ ਡਾਇਗ੍ਰਾਮ। ਠੀਕ ਹੈ, ਵਾਰ ਵਾਰ ਰਿਪੀਟ ਕਰੀ ਹਾਂ ਬੱਚੇ, ਭੁੱਲ ਨਾ ਜਾਇਓ, ਖਰਾਬ ਹੋ ਜਾਏਗੀ ਫਾਈਲ। ਠੀਕ ਹੈ, ਉਸ ਤੋਂ ਬਾਅਦ ਮੈਂ ਸ਼ੋਅ ਕਰ ਦਿੰਦੀ ਹਾਂ ਤੁਹਾਨੂੰ ਕੈਮਿਸਟਰੀ ਦੀ ਫਾਈਲ। ਸੋ ਇਹਦੀ ਆਪਣੇ ਕੋਲ ਕੈਮਿਸਟਰੀ ਦੀ ਫਾਈਲ, ਇਹਦੇ ਵਿੱਚ ਵੀ ਨੰਬਰ ਆਫ ਐਕਸਪੈਰੀਮੈਂਟ ਲਿਖੇ ਹੋਏ ਆ, ਸਾਲਟ ਐਨਾਲਿਸਿਸ ਵੀ ਲਿਖੀ ਹੋਈ ਹੈ, ਸਾਲ ਦੀ ਜਿਹੜੀ ਤੁਸੀਂ ਸਾਲਟ ਬਣਾਉਂਦੇ ਹੋ ਉਹ ਵੀ ਲਿਖੇ ਹੋਏ ਨੇ, ਸਾਲ ਦੀ ਐਨਾਲਾਈਸਿਸ ਕਰਦੇ ਉਹ ਵੀ ਲਿਖੇ ਨੇ, ਨੋਰਮੈਲਿਟੀ ਮੋਲੈਰਿਟੀ ਦੇ ਐਕਸਪੈਰੀਮੈਂਟਸ ਵੀ ਹੈਗੇ ਨੇ, ਸਾਰਾ ਕੁਝ ਹੈਗਾ ਇਹਦੇ ਵਿੱਚ। ਠੀਕ ਹੈ, ਐਜ਼ ਇਟ ਇਜ਼ ਤੁਸੀਂ ਲਿਖਣਾ, ਬਟ ਪੈਨ ਅਤੇ ਪੈਨਸਿਲ ਦਾ ਧਿਆਨ ਰੱਖਣਾ। ਇਹ ਫਾਈਲ ਸਹੀ ਹੈ, ਕੈਮਿਸਟਰੀ ਵਾਲੀ ਫਾਈਲ ਸਹੀ ਹੈ, ਬਟ ਇਹਦੇ ਵਿੱਚ ਨਾ ਪੈਨ ਨਾਲ ਲਿਖਿਆ ਵਾਈਟ ਪੇਜ 'ਤੇ, ਤੁਸੀਂ ਪੈਨ ਨਾਲ ਵਾਈਟ ਪੇਜ 'ਤੇ ਨਹੀਂ ਲਿਖਣਾ, ਤੁਸੀਂ ਪੈਨ ਨਾਲ ਸਿਰਫ ਲਾਈਨਿੰਗ ਵਾਲੇ ਪੇਜ 'ਤੇ ਲਿਖਣਾ। ਵਾਈਟ ਪੇਜ ਦਾ ਸਾਰਾ ਕੰਮ ਪੈਨਸਿਲ ਨਾਲ ਕਰੋਗੇ, ਚਾਹੇ ਉਹ ਏਮ ਹੈ, ਚਾਹੇ ਉਹ ਰਿਕੁਆਇਰਮੈਂਟਸ ਹੈ ਯਾਨੀ ਕਿ ਆਪਰੇਟਸ ਹੈ, ਚਾਹੇ ਉਹ ਫਾਰਮੂਲਾ ਹੈ, ਚਾਹੇ ਉਹ ਡਾਇਗ੍ਰਾਮ ਹੈ, ਚਾਹੇ ਓਬਜ਼ਰਵੇਸ਼ਨ ਕੈਲਕੂਲੇਸ਼ਨ ਹੈ ਜਾਂ ਫਿਰ ਰਿਜ਼ਲਟ ਹੈ। ਵਾਈਟ ਪੇਜ ਦਾ ਸਾਰਾ ਕੰਮ ਤੁਸੀਂ ਕਰਨਾ ਪੈਨਸਿਲ ਨਾਲ, ਲਾਈਨਿੰਗ ਵਾਲੇ ਪੇਜ ਦਾ ਸਾਰਾ ਕੰਮ ਜਿਹੜਾ ਤੁਸੀਂ ਕਰਨਾ ਪੈਨ ਦੇ ਨਾਲ, ਬਲੂ ਅਤੇ ਬਲੈਕ ਕੋਈ ਵੀ ਜਿਹੜੇ ਦੋ ਪੈਨ ਨੇ ਤੁਸੀਂ ਯੂਜ਼ ਕਰ ਸਕਦੇ ਹੋ। ਠੀਕ ਹੈ, ਸੋ ਮੈਂ ਸ਼ੋਅ ਕਰਤਾ ਇੱਥੇ ਕਿ ਤੁਸੀਂ ਪੈਨਸਿਲ ਨਾਲ ਜਿਹੜਾ ਇੱਥੇ ਕੰਮ ਕਰਨਾ। ਬਾਕੀ ਇਹਨਾਂ ਦਾ PDF ਜਿਹੜਾ ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਅਪਲੋਡ ਕਰ ਦਾਂਗੀ, ਉੱਥੋਂ ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਡਾਊਨਲੋਡ ਕਰ ਲਿਓ ਅਤੇ ਉਸ ਤੋਂ ਬਾਅਦ ਆਰਾਮ ਨਾਲ ਬੈਠ ਕੇ ਲਿਖ ਲਿਓ। ਠੀਕ ਹੈ, ਹੁਣ ਰਾਜੀ ਕੈਮਿਸਟਰੀ ਦੀ ਫਾਈਲ ਆਪਾਂ ਦੇਖ ਲਈ ਹੈ। ਠੀਕ ਹੈ, ਡਾਇਗ੍ਰਾਮ ਵਗੈਰਾ ਸਭ ਕੁਝ ਬਣਿਆ ਹੋਇਆ, ਕੈਮਿਸਟਰੀ ਦੀ ਫਾਈਲ ਮੈਂ ਤੁਹਾਨੂੰ ਦਿਖਾਤੀ, ਹੁਣ ਹੈ ਬਾਇਓਲੋਜੀ ਦੀ ਫਾਈਲ। ਠੀਕ ਹੈ, ਸੋ ਬਾਇਓਲੋਜੀ ਦੀ ਫਾਈਲ ਦੇ ਵਿੱਚ ਆਪਣੇ ਕੋਲ ਸੇਮ ਕਰਨਾ, ਤੁਸੀਂ ਕੁਛ ਵੀ ਚੇਂਜਿਸ ਜਿਹੜੇ ਨਹੀਂ ਕਰਨੇ। ਬਾਕੀ ਮੈਂ ਤੁਹਾਨੂੰ ਦੱਸਤਾ ਕਿ ਏਮ ਆਪਰੇਟਸ ਵਗੈਰਾ ਤੁਸੀਂ ਲਿਖੋਗੇ, ਇਸ ਬਾਇਓਲੋਜੀ ਦੀ ਫਾਈਲ ਦੇ ਉੱਪਰ ਲਿਖੇ ਨਹੀਂ ਹੋਏ, ਤੁਸੀਂ ਆਪ ਲਿਖ ਲਿਓ। ਠੀਕ ਹੈ, ਏਮ ਆਪਰੇਟਸ, ਦੈਨ ਡਾਇਗ੍ਰਾਮ। ਓਕੇ, ਉਸ ਤੋਂ ਬਾਅਦ ਆਪਣੇ ਕੋਲ ਓਬਜ਼ਰਵੇਸ਼ਨ ਅਤੇ ਕੈਲਕੂਲੇਸ਼ਨ, ਇਹ ਸਾਰਾ ਕੁਛ ਉੱਦਾਂ ਹੀ ਕਰਨਾ ਜਿੱਦਾਂ ਮੈਂ ਤੁਹਾਨੂੰ ਦੱਸਤਾ ਫਿਜ਼ਿਕਸ ਦੀ ਅਤੇ ਕੈਮਿਸਟਰੀ ਦੀ ਫਾਈਲ 'ਤੇ ਕੀਤਾ ਹੋਇਆ। ਠੀਕ ਹੈ, ਬਾਕੀ ਐਜ਼ ਇਟ ਇਜ਼ ਕਰਨਾ, ਕੋਈ ਲਾਈਨਿੰਗ ਵਾਲੇ ਪੇਜ 'ਤੇ ਕੋਈ ਚੇਂਜਿਸ ਕਰਨ ਦੀ ਤੁਹਾਨੂੰ ਲੋੜ ਹੈ ਨਹੀਂ। ਠੀਕ ਹੈ, ਬਾਕੀ ਇੱਦਾਂ ਵੀ ਬਣਾ ਲਓਗੇ ਤਾਂ ਕੋਈ ਜ਼ਿਆਦਾ ਇਸ਼ੂ ਦੀ ਗੱਲ ਨਹੀਂ ਹੈਗੀ, ਬਟ ਪੰਜਾਬ ਬੋਰਡ ਦਾ ਥੋੜ੍ਹਾ ਜਿਹਾ ਸਿਸਟਮ ਚੱਲਦਾ ਅਲੱਗ ਹੈ ਕਿ ਇਸ ਤਰ੍ਹਾਂ ਜਿਹੜੇ ਉਹ ਬਣਾਉਣੇ ਹੁੰਦੇ ਆ। ਅੱਗੇ ਜਾਓਗੇ ਤਾਂ ਫਿਰ ਪ੍ਰੋਬਲਮ ਆਏਗੀ BSc BCOM ਦੇ ਵਿੱਚ ਜਾਂ BTEC ਦੇ ਵਿੱਚ ਪ੍ਰੈਕਟੀਕਲ ਬਣਾਉਣ ਲਈ। ਤਾਂ ਇਹ ਹੈ ਆਪਣੇ ਕੋਲ ਬਾਇਓਲੋਜੀ ਦੀ ਪ੍ਰੈਕਟੀਕਲ, ਇਹ ਪੂਰੀ ਤਰ੍ਹਾਂ ਨਾਲ ਮੈਂ ਸ਼ੋਅ ਕਰਤੇ ਹਾਂ, ਤੁਹਾਨੂੰ ਡਾਇਗ੍ਰਾਮਸ ਬਣੇ ਹੋਏ ਨੇ, ਪ੍ਰੀਕੋਸ਼ਨਸ ਵਗੈਰਾ ਸਭ ਕੁਛ ਲਿਖਿਆ। ਇੱਕ ਵਾਰ ਦੁਬਾਰਾ ਰਿਪੀਟ ਕਰ ਦਿੰਦੀ ਹਾਂ, ਵਾਈਟ ਪੇਜ 'ਤੇ ਲਿਖੋਗੇ ਏਮ, ਆਪਰੇਟਸ, ਫਾਰਮੂਲਾ ਯੂਜ਼, ਡਾਇਗ੍ਰਾਮ, ਓਬਜ਼ਰਵੇਸ਼ਨ, ਕੈਲਕੂਲੇਸ਼ਨ ਐਂਡ ਦੈਨ ਰਿਜ਼ਲਟ। ਲਾਈਨਿੰਗ ਵਾਲੇ ਪੇਜ 'ਤੇ ਲਿਖੋਗੇ ਏਮ, ਆਪਰੇਟਸ ਜਾਂ ਰਿਕੁਆਇਰਮੈਂਟਸ, ਥਿਊਰੀ, ਪ੍ਰੋਸੀਜਰ। ਠੀਕ ਹੈ, ਉਸ ਤੋਂ ਬਾਅਦ ਪ੍ਰੀਕੋਸ਼ਨਸ, ਸੋਰਸਿਸ ਆਫ ਐਰਰ ਅਤੇ ਲਾਸਟ ਦੇ ਵਿੱਚ ਰਿਜ਼ਲਟ। ਓਬਜ਼ਰਵੇਸ਼ਨ ਅਤੇ ਕੈਲਕੂਲੇਸ਼ਨਸ ਤੁਸੀਂ ਲਾਈਨਿੰਗ ਵਾਲੇ ਪੇਜ 'ਤੇ ਨਹੀਂ
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈੱਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਹੋਰ ਇੰਪੋਰਟੈਂਟ ਇਨਫੋਰਮੇਸ਼ਨ ਜੋ ਹੈ ਉਹ ਟਾਈਮ 'ਤੇ ਮਿਲਦੀ ਰਹੇ ਸੋ ਥੈਂਕ ਯੂ ਸੋ ਮੱਚ ਫੋਰ ਵਾਚਿੰਗ ਜੇਕਰ ਵਧੀਆ ਲੱਗਿਆ ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਅੰਦਰ ਦੱਸ ਕੇ ਜਾਇਓ ਬਾਕੀ ਹੋਰ ਕੋਈ ਕੁਆਰੀਜ਼ ਨੇ ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਅੰਦਰ ਕਮੈਂਟ ਕਰਕੇ ਦੱਸ ਦਿਉ ਮੈਂ ਟਰਾਈ ਕਰੂੰਗੀ ਕਿ ਮੈਂ ਰਿਪਲਾਈ ਜਿਹੜਾ ਉਹ ਤੁਹਾਨੂੰ ਕਰ ਦੂੰ ਸੋ ਅਗੇਨ ਥੈਂਕ ਯੂ ਬਾਕੀ ਹੱਸਦੇ ਰਹੋ ਮੁਸਕੁਰਾਉਂਦੇ ਰਹੋ ਕਰੋਨਾ ਦੇ ਵਿੱਚ ਨੈਗੇਟਿਵ ਰਹੋ ਅਤੇ ਸੋਚ ਨਾਲ ਜਿਹੜਾ ਉਹ ਪੋਜ਼ਿਟਿਵ ਰਹੋ ਓਕੇ